असलामुअलैकुम। एल्टस 1.8 ਇਹਦੀ ਕੀਤੀ ਅਸੀਂ ਇੰਜਨ ਟਿਊਨਿੰਗ ਤੇ ਗੱਡੀ ਮਾਸ਼ਾਅੱਲਾ ਹੁਣ ਬਿਲਕੁਲ ਸਮੂਥ ਖੜੀ। ਪਹਿਲੇ ਕਰਦੀ ਸੀ ਮਿਸਿੰਗ ਔਰ ਆਰਪੀਐਮ ਇਹਦਾ ਨਾ ਬਹੁਤ ਨੀਚੇ ਰਹਿੰਦਾ ਸੀ, ਠੀਕ ਹੈ। ਔਰ ਗੱਡੀ ਬਹੁਤ ਭਾਰੀ ਚੱਲਦੀ ਸੀ, ਫਿਊਲ ਐਵਰੇਜ ਪ੍ਰੋਬਲਮ ਵੀ ਸੀ ਇਹਨੂੰ। ਤੇ ਇਹ ਦੇਖ ਲਓ ਮਾਸ਼ਾਅੱਲਾ ਗੱਡੀ ਵੀ ਬਹੁਤ ਪਿਆਰੀ ਹੈ ਤੇ 2018 ਮਾਡਲ ਹੈ ਅਲਟਸ। ਤੇ ਇਹ ਆਰਪੀਐਮ ਦੇਖੋ ਹੁਣ ਨਾ ਬਿਲਕੁਲ ਸਟੇਬਲ ਖੜੇ ਨੇ। ਅੱਗੇ ਇਹਨੂੰ ਐਕਸੀਲੇਟਰ ਦੇਣਾ ਛੱਡਣਾ ਤੇ ਗੱਡੀ ਨੇ ਫੁੱਲ ਡਾਊਨ ਕਰ ਦੇਣੇ ਨੇ। ਹੁਣ ਬਿਲਕੁਲ ਸਟੇਬਲ ਹੈ।